ਇਹ ਦਰਦ ਹੈ ਉਸ ਮਾਂ ਦਾ ਜਿਸ ਦੇ ਦੋਵੇਂ ਬੱਚਿਆਂ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਜਦਕਿ ਛੋਟਾ ਬੇਟਾ ਹਸਪਤਾਲ ਦੇ ਵਿੱਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ। 15 ਸਾਲ ਦੇ ਗੁਰਸੇਵਕ ਸਿੰਘ ਅਤੇ ਉਸ ਦੀ 12 ਸਾਲਾਂ ਦੀ ਭੈਣ ਪ੍ਰਭਜੋਤ ਕੌਰ ਦੀ ਬੀਤੇ ਦਿਨੇ ਹੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਸੀ। ਜਿਸ ਵਕਤ ਉਹ ਸਕੂਲ ਜਾ ਰਹੇ ਸਨ ਉਦੋਂ ਹੀ ਇੱਕ ਟਰੱਕ ਨੇ ਓਵਰਟੇਕ ਕਰਦੇ ਹੋਏ ਉਹਨਾਂ ਦੇ ਮੋਟਰਸਾਈਕਲ ਨੂੰ ਚਪੇਟ 'ਚ ਲੈ ਲਿਆ ਤੇ ਇਸ ਹਾਦਸੇ ਦੇ ਵਿੱਚ ਉਹਨਾਂ ਦੇ ਸਭ ਤੋਂ ਛੋਟੇ ਭਰਾ ਨਵਤੇਜ ਸਿੰਘ ਜਿਸ ਦੀ ਉਮਰ ਮਹਿਜ਼ 8 ਸਾਲ ਹੈ ਗੰਭੀਰ ਜ਼ਖਮੀ ਹੋ ਗਿਆ ਸੀ ਤੇ ਇਸ ਵੇਲੇ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ। ਲੇਕਿਨ ਮਾਂ ਦੇ ਕੋਲ ਜੋ ਇਕਲੌਤਾ ਸਹਾਰਾ ਬਚਿਆ ਹੈ ਉਸਦਾ ਇਲਾਜ ਕਰਾਉਣ ਦੇ ਵਾਸਤੇ ਪੈਸੇ ਨਹੀਂ ਨੇ। ਇਸੇ ਲਈ ਲੋਕਾਂ ਨੂੰ ਮਦਦ ਦੀ ਅਪੀਲ ਕੀਤੀ ਜਾ ਰਹੀ ਹੈ। ਜੀ ਕੀ ਨਾਮ ਤੁਹਾਡਾ? ਗੁਰਵਿੰਦਰ ਕੌਰ। ਜਿਹੜੇ ਬੱਚਿਆਂ ਦੀ ਡੈਥ ਹੋਈ ਹੈ ਤੁਹਾਡੇ ਕੀ ਲੱਗਦੇ ਹੈ? ਮੇਰੇ ਬੇਟੇ ਆ ਦੋ, ਇੱਕ ਦੋ ਬੇਟੀ ਦੀ ਹੋਈ ਆ, ਪ੍ਰਭਜੋਤ ਕੌਰ ਗੁਰਸੇਵਕ ਸਿੰਘ ਦੀ ਡੈਥ ਹੋ ਗਈ ਆ, ਨਵਤੇਜ ਸਿੰਘ ਬਠਿੰਡੇ ਦਾਖਲ ਕਰਾਇਆ ਗਾ, ਅਜੇ ਬੋਲਦਾ ਨਹੀਂ ਗਾ ਮੇਰਾ ਪੁੱਤ। ਡਾਕਟਰਾਂ ਨੇ ਕੀ ਦੱਸਿਆ ਜੀ ਬੱਚੇ ਬਾਰੇ? ਉਹ ਕਹਿੰਦੇ ਤੁਸੀਂ ਮਹਾਰਾਜ ਅੱਗੇ ਅਰਦਾਸਾਂ ਕਰੋ, ਪਾਠ ਕਰੋ, ਬਸ ਜਿੰਨਾ ਹੁੰਦਾ ਪਾਠ ਕਰੋ, ਤੁਹਾਡਾ ਬੱਚਾ ਸਹੀ ਹੋ ਜੇ। ਜ਼ਮੀਨ ਜਾਇਦਾਦ ਕਿੰਨੀ? ਜ਼ਮੀਨ ਥੋੜ੍ਹੀ ਆ ਸਾਡੀ। ਬੱਚੇ ਦਾ ਇਲਾਜ ਦਾ ਖਰਚਾ ਕਿੱਥੋਂ ਆ ਰਿਹਾ? ਨਾ ਇਹਦਾ ਖਰਚਾ, ਮੈਂ ਹੱਥ ਜੋੜਦੀ ਹਾਂ, ਮੈਂ ਗਰੀਬਣੀ ਹਾਂ, ਮੇਰੇ ਕੋਲ ਕੁਛ ਨਹੀਂ ਹੈਗਾ। ਮੇਰਾ ਬੱਚਾ ਸੀਰੰਜ ਦੱਸੀ ਜਾਂਦੇ ਆ, ਜੇ ਠੀਕ ਨਹੀਂ ਹੋਇਆ ਬੋਲਣ ਨਹੀਂ ਲੱਗਾ। ਮੈਂ ਜਿੰਨੀ ਮੇਰੀ ਵੱਧ ਤੋਂ ਵੱਧ ਮਦਦ ਹੁੰਦੀ ਆ, ਮੇਰਾ ਬੱਚਾ ਬਚਾਇਆ ਜਾਵੇ। ਮੇਰੇ ਦੋ ਖੋਏ ਗਏ, ਮੇਰਾ ਇੱਕ ਬੱਚਾ ਨੂੰ ਬਚਾ ਦੋ ਮੈਨੂੰ। ਪਾਪਾ ਡਰਾਈਵਰੀ ਕਰਦੇ ਇਹਨਾਂ ਦੇ। ਜਿਹੜਾ ਕੱਲ੍ਹ ਜਿਹੜਾ ਹਾਦਸਾ ਹੋਇਆ ਜੀ, ਜਿਹਨਾਂ ਤਿੰਨ ਬੱਚਿਆਂ ਦਾ, ਜਿਹਦੇ ਵਿੱਚ ਦੋ ਬੱਚਿਆਂ ਦੀ ਡੈਥ ਹੋ ਗਈ ਸੀ ਅਤੇ ਸੋ ਇੱਕ ਬੱਚਾ ਜਿਹੜਾ ਜ਼ਿੰਦਗੀ ਅਤੇ ਮੌਤ ਦੀ ਲੜਾਈ ਅੱਜ ਵੀ ਆਦੇਸ਼ ਹੋਸਪਿਟਲ ਦੇ ਵਿੱਚ ਲੜ ਰਿਹਾ। ਅਤੇ ਘਰ ਦੇ ਵਿੱਚ ਜਿਹੜਾ ਪਰਿਵਾਰ ਆ ਰੁੱਖੀ ਮਿੱਸੀ ਖਾ ਕੇ ਟਾਈਮ ਪਾਸ ਕਰ ਲੈਂਦਾ ਸੀ, ਪਰ ਬੱਚਿਆਂ ਨੂੰ ਇੱਕ ਚੰਗੇ ਮੁਕਾਮ ਤੱਕ ਪਹੁੰਚਾਉਣ ਲਈ ਆਪਣਾ ਸੰਘਰਸ਼ ਪੂਰਾ ਲੜ ਰਿਹਾ ਸੀ। ਦੋ ਬੱਚਿਆਂ ਦਾ ਖਰਚਾ ਬਚਾ ਕੇ ਇੱਕ ਬਾਈਕ ਦੇ ਉੱਤੇ ਭੇਜਣ ਦੀ ਜਿਹੜੀ ਉਹਨਾਂ ਨੂੰ ਜ਼ਰੂਰਤ ਸੀਗੀ। ਅਸੀਂ ਵੀ ਹੁਣ ਇਹ ਅਪੀਲ ਕਰਦੇ ਹਾਂ ਸਾਰੀ ਸੰਗਤ ਨੂੰ, ਜਿਹੜੇ ਜਿੰਨੇ ਵੀ ਇਹ ਚੈਨਲ ਦੇਖ ਰਹੇ ਆ, ਸਭ ਨੂੰ ਅਪੀਲ ਕਰਦੇ ਹਾਂ ਵੀ ਇਸ ਪਰਿਵਾਰ ਦੀ ਜਿੰਨੀ ਵੀ ਵੱਧ ਤੋਂ ਵੱਧ ਹੋ ਸਕਦੀ ਹੈ ਇਹਨਾਂ ਦੀ ਮਦਦ ਕੀਤੀ ਜਾਵੇ, ਤਾਂ ਕਿਉਂਕਿ ਜੋ ਬੱਚਾ ਜਿਹੜਾ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ, ਸੋ ਉਸ ਦੀ ਜਾਨ ਬਚ ਸਕੇ। ਇੱਕ ਮਾਂ ਦਾ ਜਿਹੜਾ ਚਿਰਾਗ ਆ ਉਹ ਜਾਗਦਾ ਰਹਿ ਜੇ, ਕਿਤੇ ਬੁਝਿਆ ਨਾ ਰਹਿ ਜੇ। ਦੱਸਦੀ ਕਿ ਬੱਚਿਆਂ ਦੇ ਪਿਤਾ ਡਰਾਈਵਰੀ ਦਾ ਕੰਮ ਕਰਦੇ ਨੇ ਤੇ ਮੁਸ਼ਕਲ ਦੇ ਨਾਲ ਹੀ ਘਰ ਦਾ ਗੁਜ਼ਾਰਾ ਚੱਲਦਾ ਹੈ। ਇਸੇ ਲਈ ਜਦੋਂ ਹੁਣ ਐਡੀ ਵੱਡੀ ਮੁਸੀਬਤ ਇਸ ਪਰਿਵਾਰ ਦੇ ਉੱਪਰ ਆ ਪਈ ਹੈ ਤਾਂ ਉਹਨਾਂ ਦੇ ਕੋਲ ਇੰਨੀ ਗੁੰਜਾਇਸ਼ ਨਹੀਂ ਹੈ ਕਿ ਉਹ ਬੱਚੇ ਦਾ ਇਲਾਜ ਕਰਾ ਸਕਣ, ਕਿਉਂਕਿ ਪਹਿਲਾਂ ਹੀ ਇਹ ਪਰਿਵਾਰ ਆਪਣੇ ਦੋ ਬੱਚੇ ਖੋ ਚੁੱਕੇ ਹੈ ਤੇ ਹੁਣ ਜੋ ਤੀਸਰਾ ਛੋਟਾ ਬੇਟਾ ਬੱਚਿਆ ਉਸਨੂੰ ਹਰ ਹਾਲ ਦੇ ਵਿੱਚ ਬਚਾਉਣਾ ਚਾਹੁੰਦੇ ਨੇ। ਇਸੇ ਲਈ ਅਰਦਾਸਾਂ ਵੀ ਕੀਤੀਆਂ ਜਾ ਰਹੀਆਂ ਨੇ ਅਤੇ ਪਰਿਵਾਰ ਦੇ ਵੱਲੋਂ ਦਾਨੀ ਸੱਜਣਾਂ ਨੂੰ ਮਦਦ ਦੀ ਅਪੀਲ ਵੀ ਕੀਤੀ ਜਾ ਰਹੀ ਹੈ। ਜੇਕਰ ਤੁਸੀਂ ਵੀ ਇਸ ਪਰਿਵਾਰ ਦੀ ਮਦਦ ਕਰਨਾ ਚਾਹੁੰਦੇ ਹੋ ਤਾਂ ਇਸ ਨੰਬਰ ਦੇ ਉੱਪਰ ਸੰਪਰਕ ਕਰ ਸਕਦੇ ਹੋ। ਮੁਕਤਸਰ ਤੋਂ ਤਰਸੇਮ ਢੁੱਡੀ ਦੀ ਰਿਪੋਰਟ।